सब तो पहले तो मैं एक प्लेज दिखाऊंगा जी। ठीक इम्पोर्ट आ ब्राजील तो, है जी, स्पेन तो, ते ठीक है जी, वियतनाम तो। पर पीस 380 kg वेट पास आ कंपनी ठीक है जी, कंपनी वालों। वालों हाँ जी, 45 ईयर की यदि गारंटी आती है। ये की है कि दो तरीके के होते, एक नैचुरल स्टोन आ, एक जी मैनमेड आ। ये सारा जी नैचुरल स्टोन आ, ये बिल्कुल चीज़ जी खराब नहीं होगी, इनू मीह ना कड़ी ना कुछ नहीं होना। कुछ नहीं, हाँ जी, ये ठीक एज है, इट इज ही रहेगी। ये हीट रेजिस्टेंट आ, पूरा फर्क जिथे पाउंदा भाई ये चाहते बहुत हैं। ज़्यादा फर्क पैंदा टैंपरेचर का। अपने कस्टमर जां अपने लोग कई गल की कहंदे कि वेट पुछदे आण के, वेट ना इहदा कोई मतलब नहीं हैगा। ठीक है जी सब तो मेन चीज़ इहदे विच इह है कि इहदे च अलमीनियम किन्ने एजड आ। भाई जी, जिवें आपां कोठियां दे विच देखिया हाँ बहुत जी, सोहणे प्रोडक्ट आपां लग्गे, बहुत सोहणे तुसीं फ्रेम बना के हाँ जी, स्ट्रक्चर बनाउणे, हाँ जी, ते हुण आपणे दर्शकां नूं कई प्रोडक्ट आपां उत्थे दिखा चुके हां, हाँ ते जी, उस तों इलावा जिहड़े आपणे कोल सारे शोरूम दे विच प्रोडक्ट आ उह बरीकी नाल दिखा दईए वी कि कहिड़े कहिड़े प्रोडक्ट हाँ जी, मिलदे आ हाँ जी। जी। ये सब तो पहले तो मैं एक प्लेज दिखाऊंगा। जी ये सारी इंपोर्ट ही होंगी आ, लोकल नहीं आ, लोकल मेड नहीं है नहीं सारा, लोकल नहीं इंपोर्ट तो आ। माल ये है। इंपोर्ट आ ब्राज़ील तो, ठीक है जी, स्पेन तो, ते ठीक है वियतनाम तो। जी ये सारी इंपोर्ट आ। इन्हां दे जी डिफरेंट डिफरेंट कलर आ जाते आ। ठीक है भाई जी, एक पहला तो कर्व दे विच आ जाती है, कर्व ठीक है दे जी, विच एक ग्लॉस, हाई ग्लॉस रेंज भी आ जाती है, मैट भी आ जाती है। ठीक है उस जी, तो बाद एक इन्हां दे डिफरेंट डिफरेंट कलर आ जाते हैं। क्या बात है यार, बहुत हाँ जी, प्यारे है ना, अलग अलग कलर ने ये इंपोर्ट दे जिहड़े विच। ये पर पीस 380 kg वेट पास आ कंपनी ठीक है जी, कंपनी वालों। वालों, हाँ जी, 45 ईयर की यदि गारंटी आती है। ये कोई कलर फेड नहीं होएगा, कोई ये क्रैक्स नहीं ये आएंगे, सारे मतलब सारे का, सारे का, मैं ठीक है, सारे का दस रहा चालीस भैया। साल की गारंटी, हाँ जी, ठीक है यदि जी, गारंटी आती है। फिर ये ये की है कि सब तो वड्डी चीज़ है कि ये पानी नहीं सोकेगा। ठीक है, हाँ जी, बारिश होंगी या कुछ होंगे या इन कुछ नहीं होगा। इस तो बाद यदि सीरीज आ जाती है जी, फ्लैट सीरीज आ गई, ठीक है जी, वो कर्ब च आ गए, फ्लैट आ ये गए, फ्लैट आ गया। ठीक है एक भाई इस तो जी, बाद एक ये भी सीरीज आ जाती है, ये ठीक भी है जी, फ्लैट ही आ, बट ये ये थोड़ी वक्रा डिजाइन आ डिजाइनिंग जी, जाता। हाँ हाँ जी, हाँ डिजाइन जी, वक्र, ये सारियाँ इम्पोर्टेड ही आ, ये ठीक है, लोकल कोई नहीं आ। ये असी डायरेक्ट इम्पोर्ट करते हाँ, ठीक दो है, तीन कंट्री तो आदियाँ वा। यदा कंट्री दो तीन तो कारण यह है कि यदि प्रोफाइल वक्ो वक् आदियाँ वा। स्पैनिश की वक्री प्रोफाइल आँदी आ, जी स्पैनिश के जिवें ये प्रोफाइल आ जाती है। ठीक है भाई जी, हाँ जी, ये जी स्पेन च ही बनती आ। ये तुसीं उत्थे लगियां भी घरां दे वेखियां होणगियां, स्पेन दे विच जिन्नियां भी आ, ये सारियां लगियां होईयां। नेचुरल कलर ये दिते हुए नैचुरल ज़्यादा, कलर आ। ये विच की है कि मेन चीज़ आ, ये ड्यूल शेड कलर आ। ठीक है जी, ये जदों इकट्ठे पीसेस लगणगे, दो तो तीन कलर्स कढ़णगे अपनियां कोठियां ते, तुसीं देखिया भी होएगा, बिल्कुल एक जी, कलर वक्खो वक्ख कढ़दे आ। हुण ठीक है, किसी नूं कस्टमर नूं ये डिजाइन पसंद आ गया, ये हैगी वियतनाम दी, ठीक है जी, किसी नूं ये पसंद आ गया, ठीक है जी, ये इन्हां दी गारंटी वारंटी सेम आ, बस ये वक्खो वक्ख कंट्री तो आप ते इंपोर्ट भाई कीतियां कलर होईयां। वगैरह तो नहीं फेड होंदा ना कलर समा नहीं पर, फेड होंदा, कलर दी यदि 45 ईयर दी कलर दी गारंटी है। ठीक है जी, हाँ जी, कलर इनू कुछ भी नहीं होगा, एक्सटीरियर दा ही प्रोडक्ट आ। ठीक है रूफिंग दे जी, विच स्पेन दे विच तुहानू पता किन्ना टाइम हो गया चलदे नू। जी भाई जिवें मैं देखदा वी तुसीं इंपोर्ट कराउंदे हाँ ज़्यादातर जी, प्रोडक्ट, कोई मैनू पसंद आ गई चीज़ एलिवेशन दे विच, मैं फोटो भेजती मतलब मंगवा दोगे वो भी, हाँ जी, हाँ जी, वो ठीक मंगवा है दी आ। उहदे विच जी, की है कि कई वारी साडे कोल ते इहदा मोस्टली ये चीज़ां दा सारियां दा स्टॉक पिया ही हुंदा। पई हुंदा जी, हुण उहदे विच कई वार की हुंदा कि कुछ क पार्ट इदां दे आ जिहड़े स्टॉक रखे भी हुंदे जां उह निकल भी जांदे आ, ठीक है जां जी, कोई स्पैशल कलर इहो जिहे हुंदे आ जिहड़े आर्किटेक्ट दे डिमांड ते उहनां ने 3D बनाया हुंदा, उह टाइम लग जांदा कि मतलब 1.5 तो 2 मंथ लग जांदे सानूं इंपोर्ट करदे, ठीक है भाई जी, उस तों बाद आपां नूं भेज दी दिओ। जी हाँ जी, इहदे विच भाई होर इस तों इलावा, इहदे विच आपां एलिवेशन दे विच, उस तों बाद आपणे कोल स्टोन ठीक है भाई जी, आ। हाँ जी, ये स्टोन आ जांदा ठीक है जी, ये अजकल स्टोन। ज़्यादा पिलरां दे बाहर मतलब बहुत लोग हाँ लवा रहे जी, ने ये हुण, सारा एलिवेशन दे ही ठीक लगदा है आ। ये जी, स्टोन ते लोकल ही आ। ये विच की है कि दो तरीके दे होंदे, एक नैचुरल स्टोन आ, एक मैनमेड आ। ये सारा जी नैचुरल स्टोन आ। ठीक है जी, नैचुरल स्टोन जेहड़ा वैसे तां 85 रुपीज़ तो स्टार्टिंग हो जाती है, जी मैनमेड जेहड़ा है वो 250 तो स्टार्टिंग हो जाती है। जी ये तुहानू होर भी स्टोन दे कलर ऑप्शन मैं दिखा दिंदा। ठीक है जी, दूसरी गल, अजकल ये ब्रिक दी ऑप्शन बड़ी चल रही है, हाँ भाई अजकल ज़्यादातर ब्रिक फेस लुक ब्रिक दी बहुत, ऑप्शन। बिल्कुल ये सब तो मेन चीज़ ये है कि टेराकोटा थीम दे विच काफ़ी कलर बन रहे हैं, जी, कि अपने नालों की पुराने कल्चर नू लैके जां वो चीज़। जब मान जो ब्रिटिश जो हाँ कह जी, हाँ दिए जी, पुरानी या हवेलियां हाँ जी, वो पुरानी टाइप दे हवेलियां लोग उन्हां नू अजकल लैके दोबारे ये बना रहे काफ़ी ने, अजकल ये ट्रेंडिंग दे विच आ, डिमांड बहुत ज़्यादा आ, ये भी ठीक है अपने कोल अवेलेबल हुंदी आ। फिर ठीक उस है तो जी, बाद अपने कोल ऑप्शन होर भी आ जाती आ। जी एक चीज़ ये आ कि ये जिहड़ी चीज़ आ, ये भाई की मतलब ये ये बैम्बूज आ गया, बैम्बूज, ये जिहड़ियां मेन आपां पुरानियां कहिंदे ने काई दी बणी आ, ठीक जिहड़ियां है जी, छन्नां पैंदियां, जी ये भी इंपोर्टेड प्रोडक्ट आ, ये भी इंपोर्ट कराउंदे आ असीं। अच्छा जी, ये जिद्दां अपने छन ते उह 6-7 महीने जां साल कढ़दी आ, ठीक है जी, इहदी 20 साल दी गरंटी आउंदी आ। 20 ये साल दी हाँ जी, गारंटी,
ਇਹ ਵੀ ਆਪਾਂ ਬਣਾਉਂਦੇ ਹਾਂ। ਇਹ ਇਹ ਵੀ ਜਿੱਦਾਂ ਜੇ ਜੇ ਮੈਂ ਕਲੇਅ ਦੀ ਗੱਲ ਕਰਾਂ ਭਾਜੀ, ਜਿਹੜੀ ਕਲੇਅ ਆ ਨਾ ਇਹ ਠੰਡੀ ਰਹਿੰਦੀ ਆ, ਜਿਹੜੇ ਲੈਂਟਰ ਆਪਣੇ ਤਪ ਜਾਂਦੇ ਆ ਇਹ ਠੰਡੀ ਰਹਿਣੀ ਆ, ਇਹਨੇ ਤਪਣਾ ਨਹੀਂ। ਬਿਲਕੁਲ ਹਾਂਜੀ, ਇਹ ਵੀ ਉਸ ਤਰ੍ਹਾਂ ਹੀ ਆ। ਇਹਦਾ ਪ੍ਰੋਪਰ ਸਾਰਾ ਕੁਛ ਇੰਸਟਾਲ ਅਸੀਂ ਕਰਦੇ ਹਾਂ, ਇਹਨੂੰ MS ਦੇ ਫਰੇਮ ਬਣਾ ਕੇ ਉੱਪਰ ਇਹਦੇ ਵਾਟਰਪਰੂਫਿੰਗ ਬੋਰਡ ਲਗਾ ਕੇ ਫਿਰ ਇੰਸਟਾਲ ਹੁੰਦੀ ਆ। ਠੀਕ ਹੈ, ਇਹ ਵੀ ਅਸੀਂ ਕੀਤੀਆਂ ਹੋਈਆਂ, ਲੁਧਿਆਣੇ ਵੀ ਕੀਤੀਆਂ ਹੋਈਆਂ, ਇੱਥੇ ਅੰਮ੍ਰਿਤਸਰ ਵੀ ਕੀਤੀਆਂ ਹੋਈਆਂ, ਕਾਫੀ ਮੈਨੂੰ ਲੱਗਦਾ ਵੀ ਇੱਕ ਨਵਾਂ ਹੀ ਪ੍ਰੋਡਕਟ ਆ। ਹਾਂਜੀ, ਪ੍ਰੋਡਕਟ ਹੀ ਨਵਾਂ ਹੀ ਆ, ਕਿਉਂਕਿ ਇਹ ਅਸੀਂ ਇੰਪੋਰਟ ਇਹੀ ਚੀਜ਼ਾਂ ਵੱਖਰੀਆਂ ਕਰਦੇ ਹਾਂ। ਮੈਂ ਕਾਫੀ ਜਗ੍ਹਾਵਾਂ ਤੇ ਜਾਣਾ, ਬਾਂਸਾਲਾ ਦਾ ਚੀਜ਼ ਦੇਖਣ ਨੂੰ ਮਿਲ ਜਾਂਦੀ ਆ, ਪਰ ਇਹ ਪ੍ਰੋਡਕਟ ਮੈਂ ਇਹ ਚੀਜ਼ ਜਿਹੜੀ ਇਹ ਖਰਾਬ ਨਹੀਂ ਹੋਏਗੀ, ਇਹਨੂੰ ਮੀਂਹ ਨਾ ਕੜੀ ਨਾ ਕੁਛ ਨਹੀਂ ਹੋਣਾ, ਕੁਛ ਨਹੀਂ। ਹਾਂਜੀ, ਇਹ ਐਜ਼ ਇਟ ਇਜ਼ ਹੀ ਰਹੇਗੀ। ਕੀ ਬਈ ਕੋਸਟ ਪੈਂਦੀ ਹੈ ਇਹਦੀ ਪਰ ਸਕੁਅਰ ਫੁੱਟ? ਇਹ ਜੇ ਮੈਂ ਕਲੇ ਦੀ ਗੱਲ ਕਰਾਂ, ਕਲੇ ਦੇ ਵਿੱਚ ਜਿਹੜਾ ਵਾ 250 ਪਰ ਪੀਸ ਤੋਂ, 250 ਰੁਪਏ ਪਰ ਪੀਸ ਤੋਂ ਸਟਾਰਟਿੰਗ ਆ, ਪਲੱਸ ਉਹਦੀ GST ਆ ਜਾਂਦੀ। GST ਹਾਂਜੀ, ਇਹ ਉਸ ਤੋਂ ਬਾਅਦ ਇਹਦੇ ਕਲਰ ਦੇ ਅਕੋਰਡਿੰਗ, ਇਹਦੇ ਪੈਟਰਨ ਦੇ ਅਕੋਰਡਿੰਗ ਇਹਨਾਂ ਦੀ 450 ਰੁਪਏ ਤੱਕ ਰੇਂਜ ਆਉਂਦੀ ਆ। ਹੁਣ ਜਿਹੜਾ ਸਪੈਨਿਸ਼ ਟਾਈਲ ਆ ਜੀ, ਇਹਦੀ ਵੱਖਰੀ ਫਿਨਿਸ਼ ਆ, ਇਹਦਾ ਵੱਖਰਾ ਡਿਜ਼ਾਈਨ ਆ, ਇਹਦਾ ਪ੍ਰਾਈਜ਼ ਵੀ ਵੱਖਰਾ ਵਾ। ਠੀਕ ਹੈ ਜੀ, ਉਹਦਾ ਕਾਰਨ ਦੋ ਤਿੰਨ ਇਹ ਆ ਕਿ ਇਹ ਸਪੇਨ ਦੇ ਵਿੱਚ ਤੁਹਾਨੂੰ ਪਤਾ ਥੋੜ੍ਹਾ ਐਕਸਪੈਂਸਿਵ ਆ, ਲੇਬਰ ਵੀ ਐਕਸਪੈਂਸਿਵ ਆ। ਬਿਲਕੁਲ ਜੀ, ਉਹਦੇ ਅਕੋਰਡਿੰਗ ਸਾਰੇ ਪ੍ਰਾਈਜ਼ ਵੀ ਹੋ ਜਾਂਦੇ ਸੈੱਟ ਜੀ। ਬਾਕੀ ਹਾਂਜੀ 250 ਤੋਂ ਸਟਾਰਟ ਹੋ ਕੇ 450 ਤੱਕ ਇਹ ਜਾਂਦੀ ਹੈ। ਠੀਕ ਹੈ ਜੀ, ਹਾਂਜੀ। ਮਤਲਬ ਜੇ ਗੱਲ ਕਰੀਏ ਵੀ ਹਾਊਸ ਐਲੀਵੇਸ਼ਨ ਤੇ, ਜਿੰਨਾ ਹਾਊਸ ਦਾ ਐਲੀਵੇਸ਼ਨ ਐਲੀਵੇਸ਼ਨ ਹਾਂਜੀ, ਉਹ ਸਾਰਾ ਆਪਣੇ ਕੋਲੋਂ ਡਿਜ਼ਾਈਨ ਮਿਲ ਜੂਗਾ, ਸਾਰਾ ਕੁਛ ਹੀ ਆ। ਐਲੀਵੇਸ਼ਨ ਦੇ ਮੇਨ ਕਾਫੀ ਚੀਜ਼ਾਂ ਹੁਣ ਆਉਂਦੀਆਂ ਅੱਜ ਕੱਲ੍ਹ, ਐਲੀਵੇਸ਼ਨ ਦੇ ਵਿੱਚ ਸਟੋਨ ਤੇ ਹੋ ਹੀ ਗਿਆ, ਉਸ ਤੋਂ ਇਲਾਵਾ ਆਪਣੇ ਕੋਲੇ ਮੋਲਡਿੰਗਸ ਆਉਂਦੀਆਂ GRC ਦੇ ਵਿੱਚ, ਉਹ ਵੀ ਕਾਫੀ ਅੱਜ ਕੱਲ੍ਹ ਟ੍ਰੈਂਡਿੰਗ ਦਾ ਵਿੱਚ ਆ। FRP ਦੇ ਵਿੱਚ ਮੋਲਡਿੰਗ ਆ, ਉਹ ਵੀ ਆਪਾਂ ਬਣਾਉਂਦੇ ਆ, ਉਹ ਵੀ ਆਪਣੇ ਕੋਲ ਇੱਥੇ ਸੈਂਪਲ ਪਏ ਹੋਏ ਆ, ਉਹ ਵੀ ਚੀਜ਼ ਆਪਾਂ ਪ੍ਰੋਵਾਈਡ ਕਰਾਉਂਦੇ ਆ। ਮਤਲਬ ਐਲੀਵੇਸ਼ਨ ਦੇ ਵਿੱਚ ਹਰੇਕ ਚੀਜ਼ ਆਪਣੇ ਕੋਲ ਅਵੇਲੇਬਲ ਆ। ਫਿਰ ਉਸ ਤੋਂ ਬਾਅਦ ਅੱਜ ਕੱਲ੍ਹ ਕੀ ਆ ਕਿ ਫੰਡਰ ਮੈਕਸ ਆ, ACP ਸ਼ੀਟ ਆ ਜੀ, ਉਹ ਵੀ ਆਪਾਂ ਐਲੀਵੇਸ਼ਨ ਦੇ ਵਿੱਚ। ਸਾਰੀ ਟੀਮ, ਸਭ ਤੋਂ ਮੇਨ ਚੀਜ਼ ਹੈ ਕਿ ਇਹ ਚੀਜ਼ ਦੀ ਆਪਣੇ ਕੋਲ ਟੀਮ ਆ। ਹਾਂਜੀ, ਇਹ ਨਹੀਂ ਹੈਗਾ ਮਤਲਬ ਵੀ ਇਕੱਲਾ ਪ੍ਰੋਡਕਟ ਨਹੀਂ ਰੱਖਿਆ, ਮੇਨ ਇਹ ਚੀਜ਼ ਭਾਜੀ ਕੀ ਐਲੀਵੇਸ਼ਨ ਦੀ ਮੇਨ ਚੀਜ਼ ਜਿਹੜੀ ਡਿਪੈਂਡ ਕਰਦੀ ਟੀਮ ਤੇ, ਕਿਵੇਂ ਆ, ਕਿਹੜੀ ਕੁਆਲਿਟੀ ਨਾਲ ਲੱਗੂਗੀ, ਕਿੱਥੇ ਕਿਹੜੀ ਚੀਜ਼ ਸੋਹਣੀ ਲੱਗਣੀ, ਮੇਨ ਚੀਜ਼ ਹੀ ਡਿਪੈਂਡ ਟੀਮ ਤੇ ਕਰਦੀ। ਆਪਣੇ ਕੋਲ ਪ੍ਰੋਪਰ ਟੀਮ ਆ ਸਾਰੀ ਜੀ। ਬਈ ਇੱਕ ਅੱਜ ਕੱਲ ਨਾ ਬਬਲ ਸ਼ੀਟ ਚੱਲ ਰਹੀ ਹੈ, ਹਾਂਜੀ, ਮਾਰਕੀਟ ਦੇ ਵਿੱਚ। ਹਾਂਜੀ, ਤੇ ਇਹ ਤਾਂ ਮਤਲਬ ਮੈਂ ਕਹਿੰਦਾ ਆਮ ਮਿਲ ਰਹੀ ਹੈ, ਆ ਤਿੰਨ ਪ੍ਰੋਡਕਟ ਵੀ ਹੋਰ ਵੀ ਨੇ, ਇਹ ਇਹ ਵੀ ਸੇਮ ਆ, ਇਹ ਉਹ ਤੋਂ ਜ਼ਿਆਦਾ ਵਧੀਆ ਵਾ, ਜ਼ਿਆਦਾ ਬੈਟਰ ਕੁਆਲਿਟੀ ਆ। ਠੀਕ ਹੈ, ਮੇਨ ਇਹ ਹੀਟ ਰੈਜ਼ਿਸਟੈਂਟ ਆ, ਪੂਰਾ ਫਰਕ ਪਾਉਂਦਾ ਬਈ, ਇਹ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਟੈਂਪਰੇਚਰ ਦਾ। ਜਿੱਥੇ ਮੰਨ ਲਓ ਆਪਣੇ ਬਹੁਤ ਜ਼ਿਆਦਾ ਹਾਈ ਟੈਂਪਰੇਚਰ ਆ, ਉਹਨਾਂ ਦੇ ਥੱਲੇ ਇਹ ਲਗਾ ਦਈ ਦੀ, ਵਾਟਰਪਰੂਫ ਤੇ ਹੁੰਦੀ ਹੁੰਦੀ ਆ, ਹੀਟ ਰੈਜ਼ਿਸਟੈਂਟ ਵੀ ਆ ਜੀ, ਕਿਉਂਕਿ ਅਸੀਂ ਜਿਹੜੀ ਕਲੇ ਦਾ ਕਰਦੇ ਆ ਨਾ ਮੇਨ ਕੰਮ ਜੀ, ਕਲੇ ਦੇ ਨੀਚੇ ਆਪਾਂ ਨਾ ਵੀ ਲੈਂਟਰ ਪਈਏ ਆਪਣਾ ਚੱਲਦਾ, ਅਸੀਂ ਕਾਫੀ ਘਰਾਂ ਤੇ ਕੀਤਾ ਹੋਇਆ ਜਾਂ ਕਾਫੀ ਜਗ੍ਹਾ ਬਣਾਇਆ, ਸਿੱਧਾ ਆਪਾਂ ਲੋਹੇ ਦਾ ਫਰੇਮ ਬਣਾ ਕੇ ਉਸ ਤੋਂ ਬਾਅਦ ਉੱਪਰ ਕਲੇ ਲਾ ਦਈ। ਠੀਕ ਹੈ ਜੀ, ਹਾਂਜੀ, ਨੀਚੇ ਆਪਾਂ ਸੀਲਿੰਗ ਕੀ ਆ ਕਿ ਸੀਲਿੰਗ ਕਰਨ ਤੋਂ ਪਹਿਲਾਂ ਇਹ ਵਾਟਰਪਰੂਫਿੰਗ ਸ਼ੀਟ ਲਾ ਦਈ, ਸ਼ੀਟ ਲਾ ਦਈ ਜੀ। ਹਾਂਜੀ, ਉਸ ਤੋਂ ਬਾਅਦ ਨੀਚੇ ਸੀਲਿੰਗ ਵੁੱਡ ਦੇ ਵਿੱਚ ਹੋ ਜਾਂਦੀ ਆ, ਐਸ਼ ਵੁੱਡ, ਪਾਈਨ ਵੁੱਡ, ਫੰਡਰ ਮੈਕਸ ਆ, ACP ਆ, ਸੀਲਿੰਗ ਦੇ ਵਿੱਚ ਕਾਫੀ ਆਪਸ਼ਨ, ਅੰਦਰੋਂ ਲੁੱਕ ਉਹਦੀ ਅੰਦਰੋਂ ਹੋ ਜਾਂਦੀ ਆ, ਬਾਹਰੋਂ ਆਪਣਾ ਕਲੇ ਪ੍ਰੋਡਕਟ ਲੱਗਦਾ। ਇੱਥੇ ਕਾਫੀ ਸਾਡੇ ਕੋਲੇ ਨਾ ਫਾਰਮ ਹਾਊਸ ਤੇ ਕਈਆਂ ਨੇ ਆਪਣੇ ਮਤਲਬ ਪਾਰਕ ਦੇ ਵਿੱਚ ਕਾਫੀ ਹੱਟਾਂ ਬਣਾਈਆਂ ਹੋਈਆਂ ਵਾ ਜਿਹੜੀਆਂ ਵਿਦਆਊਟ ਲੈਂਟਰੀ ਆ। ਠੀਕ ਆ ਬਾਈ, ਉਹਨਾਂ ਦੀ ਲੀਕੇਜ ਦੀ ਵੀ ਆਪਣੀ ਪੂਰੀ ਗਰੰਟੀ ਆਉਂਦੀ ਆ। ਕੀ ਬਾਤ ਹੈ। ਹਾਂਜੀ ਭਾਜੀ ਜੀ, ਬਾਈ ਜੀ, ਜੇ ਅੱਜ ਕੱਲ੍ਹ ਗੱਲ ਕਰੀਏ, ਸ਼ਿੰਗਲਸ ਬਹੁਤ ਮੈਂ ਕਹਿੰਦਾ ਵੀ ਟ੍ਰੈਂਡਿੰਗ ਦੇ ਵਿੱਚ ਨੇ, ਹਾਂਜੀ, ਹਰ ਇੱਕ ਕੋਠੀ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਪਰ ਇਹਦੇ ਵਿੱਚ ਵੀ ਹੁਣ ਮੈਨੂੰ ਲੱਗਦਾ ਕਾਫੀ ਵੈਰਾਈਟੀਆਂ ਆਉਂਦੀਆਂ ਹੋਣਗੀਆਂ, ਕੁਆਲਿਟੀ ਦਾ ਕੀ ਫਰਕ ਰਹਿੰਦਾ ਮਤਲਬ? ਇਹਦਾ ਬਹੁਤ ਜ਼ਿਆਦਾ ਕੁਆਲਿਟੀ ਦਾ ਡਿਪੈਂਡ ਕਰਦਾ ਹੈ। ਠੀਕ ਹੈ, ਕੁਆਲਿਟੀ ਦੇ ਆਪਣੇ ਕਸਟਮਰ ਜਾਂ ਆਪਣੇ ਲੋਕ ਕਈ ਗੱਲ ਕੀ ਕਹਿੰਦੇ ਕਿ ਵੇਟ ਪੁੱਛਦੇ ਆਣ ਕੇ, ਵੇਟ ਨਾਲ ਇਹਦਾ ਕੋਈ ਮਤਲਬ ਨਹੀਂ ਹੈਗਾ। ਠੀਕ ਹੈ, ਸਭ ਤੋਂ ਮੇਨ ਚੀਜ਼ ਇਹਦੇ ਵਿੱਚ ਇਹ ਹੈ ਕਿ ਇਹਦੇ 'ਚ ਅਲਮੀਨੀਅਮ ਕਿੰਨੇ ਏਜ਼ਡ ਆ। ਠੀਕ ਹੈ, ਹੁਣ ਇਹਦੇ 'ਚ ਸ਼ੀਟਸ ਆਉਂਦੀਆਂ ਚਾਈਨੀਜ਼ ਅਤੇ ਕੋਰੀਅਨ। ਚਾਈਨੀਜ਼ ਬਹੁਤ ਸਸਤੀਆਂ ਸ਼ੀਟ ਆ, ਹਲਕੀਆਂ ਸ਼ੀਟ, ਉਹ ਸਟਾਰਟਿੰਗ 450-450 ਰੁਪਏ ਤੋਂ ਹੋ ਜਾਂਦੀ ਆ, ਉਹਦੀ ਅਸੀਂ ਕੋਈ ਗਰੰਟੀ ਵਰੰਟੀ ਨਹੀਂ ਦਿੰਦੇ, ਬਾਹਰ ਦੇਈ ਜਾਣ ਜਿੰਨੀ ਮਰਜ਼ੀ ਦੇਈ ਜਾਣ। ਇਹਦੀ ਕੋਰੀਅਨ ਸ਼ੀਟ ਆਉਂਦੀ ਆ ਜਿਹਦੀ 45 ਈਅਰ ਦੀ ਲਾਈਫ ਸਪੈਨ ਆਉਂਦੀ ਆ। ਠੀਕ ਹੈ ਜੀ, ਇਹਦਾ ਮੇਨ ਚੀਜ਼ ਕੀ ਹੈ ਕਿ ਭਾਜੀ ਇਹਦਾ ਅਲਮੀਨੀਅਮ ਦੇ ਕਿੰਨੇ ਇਹਦੇ 'ਚ ਮਾਤਰਾ ਆ। ਠੀਕ ਹੈ ਜੀ, ਅਸੀਂ ਜਿਹੜਾ ਮੰਗਾਉਂਦੇ ਹਾਂ ਇਹਦੇ 'ਚ ਸ਼ਿੰਗਲ ਜਿਹੜੇ ਮੰਗਾਉਂਦੇ ਹਾਂ, ਇਹਦੇ 'ਚ 120 AZ ਅਲਮੀਨੀਅਮ ਦੀ ਮਾਤਰਾ ਹੁੰਦੀ ਆ ਜਿਹਦੀ ਕਿ ਲਾਈਫ ਬਹੁਤ ਜ਼ਿਆਦਾ ਹੁੰਦੀ ਆ। ਠੀਕ ਹੈ ਜੀ, ਦੂਸਰੀ ਗੱਲ ਜੇ ਵੇਟ ਵਧਾਉਣ ਦੀ ਗੱਲ ਆਉਂਦੀ ਨਾ, ਕਈਆਂ ਨੇ ਕੀ ਕਿਹਾ ਹੋਇਆ ਕਿ ਇਹਦਾ ਵੇਟ ਇੰਨਾ ਆ, ਜਿਹਦੇ 'ਚ ਲੋਹਾ ਜ਼ਿਆਦਾ ਆ ਗਿਆ ਉਹਦਾ ਵੇਟ ਆਟੋਮੈਟਿਕਲੀ ਵਧਿਆ, ਤਾਂ ਫਿਰ ਜ਼ਰ ਪੈਣੀ ਪੈਣੀ, ਲੋਹੇ ਨੂੰ ਤੇ ਉਹ ਲਾ ਲਓ ਕਿ ਰਸ ਲੱਗ ਜਾਣੀ ਆ। ਬਿਲਕੁਲ, ਤੇ ਉਹ ਮੇਰੇ ਹਿਸਾਬ ਨਾਲ 1-2 ਸਾਲ ਨਹੀਂ ਘੜਦਾ। ਸਾਡੇ ਕੋਲ ਕਈ ਕਸਟਮਰ ਆਣ ਕੇ ਕਹਿੰਦੇ ਆ ਵੀ ਉਹ ਇੱਥੇ ਇੰਨੇ ਦੀ ਚੀਜ਼ ਮਿਲ ਰਹੀ ਜਾਂ ਇੰਨਾ ਸਸਤਾ ਮਿਲ ਰਿਹਾ, ਉਹ ਮੇਨ ਚੀਜ਼ ਕਸਟਮਰ ਨੂੰ ਇਹ ਨਹੀਂ ਪਤਾ ਕਿ ਇਹਦੇ ਵਿੱਚ ਮੇਨ ਅਲਮੀਨੀਅਮ ਆ। ਬਿਲਕੁਲ, ਉਸ ਤੋਂ ਬਾਅਦ ਇਹਦੇ 'ਤੇ ਸਟੋਨ ਕੋਟਿੰਗ ਦਾ ਆ ਜਾਂਦਾ ਜੀ। ਠੀਕ ਹੈ, ਸਟੋਨ ਦੀ ਕੋਟਿੰਗ ਕਿੰਨੀ ਕੁ ਹੋਈ ਆ, ਕਿਹੜਾ ਕੈਮੀਕਲ ਇਹਦੇ 'ਚ ਵਰਤਿਆ,
अंदर तुसी कोई भी आ तुसी सोफे ले ले कोई लकड़ दा काम करा लिया ओ 10 15 साल बाद चेंज हो जाए पर छत वाला मैं देखदा बंदा ओ केरा लवा लिया चाहे ओ रंग उड़ जे कुछ हो जो चेंज नहीं करांदा ਉੱਥੇ ਆਪਾਂ ਨੂੰ ਕੁਆਲਿਟੀ ਵਾਲੀ ਚੀਜ਼ ਲਾਉਣ ਦਾ ਲਾਉਣਾ ਮੇਨ ਭਾਜੀ ਕੀ ਆ ਕਿ ਅੱਜ ਕੱਲ੍ਹ ਘਰਾਂ ਦਾ ਐਲੀਵੇਸ਼ਨ ਜੇ ਆਪਣਾ ਐਲੀਵੇਸ਼ਨ ਹੀ ਅੱਗੋਂ ਖਰਾਬ ਹੋ ਗਿਆ ਤੇ ਆਪਣੇ ਇੰਟੀਰੀਅਰ ਦੇ ਵਿੱਚ ਕੀ ਕਰਾਂਗੇ ਕੀ ਕਰਾਂਗੇ ਆਉਂਦਿਆਂ ਜਾਂਦਿਆਂ ਆਪਾਂ ਘਰਾਂ ਦੇ ਨਜ਼ਰ ਮਾਰਦੇ ਹਾਂ ਮੇਨ ਐਲੀਵੇਸ਼ਨ ਹੀ ਦੇਖਦੇ ਹਾਂ ਬਾਹਰੋਂ ਹੀ ਦੇਖਦੇ ਹਾਂ ਆਪਾਂ ਸੋ ਇਸ ਕਰਕੇ ਇਹ ਚੀਜ਼ ਅਸੀਂ ਕੀ ਆ ਕਿ ਅੱਜ ਕੱਲ੍ਹ ਪੈਲਸ ਕਾਫੀ ਬਣਾ ਰਹੇ ਹਾਂ ਜੀ ਆਪਣਾ ਪੈਲਸਾਂ ਦਾ ਵੀ ਕਾਫੀ ਕੰਮ ਹੈ ਰਿਜ਼ੋਰਟ ਕਾਫੀ ਬਣਾ ਚੁੱਕੇ ਆਪਾਂ ਬਿਲਕੁਲ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਮੇਨ ਸਾਰੇ ਦਾ ਸਾਰਾ ਐਲੀਵੇਸ਼ਨ ਦਾ ਆਪਾਂ ਸਾਰਾ ਕੰਮ ਕਰਿਆ ਹੋਇਆ ਠੀਕ ਹੈ ਜੀ ਐਲੀਵੇਸ਼ਨ ਦਾ ਸਾਰਾ ਆਪਾਂ ਲਾ ਲਓ ਕਿ ਕਹਿ ਲਓ ਕਿ ਪੰਜਾਬੀ ਕਹਿ ਲਓ ਕਿ ਠੇਕੇ ਦਾ ਸਾਰਾ ਇੱਕੋ ਹੀ ਮਾਰ ਲਈਦਾ ਵਿਦ ਮਟੀਰੀਅਲ ਹੀ ਸਾਰਾ ਕਰ ਲਈਦਾ ਹੈ ਠੀਕ ਹੈ ਬਾਈ ਜੀ ਹਾਂਜੀ ਬਾਈ ਜੀ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਤੇ ਬਾਈ ਹੋਰਾਂ ਦਾ ਐਡਰੈਸ ਆਪਾਂ ਸਕਰੀਨ ਤੇ ਦਿੱਤਾ ਹੋਇਆ ਨੰਬਰ ਵੀ ਸਕਰੀਨ ਤੇ ਲਾਇਆ ਕੋਈ ਵੀ ਪ੍ਰੋਡਕਟ ਬਾਰੇ ਜਾਣਕਾਰੀ ਲੈਣੀ ਹੈ ਜਾਂ ਕੋਈ ਪ੍ਰੋਡਕਟ ਲੈਣਾ ਹੈ ਤੇ ਉਹ ਸਾਰਾ ਬਾਈ ਹੋਰੀ ਤੁਹਾਨੂੰ ਫੋਨ ਤੇ ਦੱਸ ਦੇਣਗੇ ਤੇ ਸਭ ਤੋਂ ਵੱਡੀ ਗੱਲ ਹੈ ਵੀ ਬਾਈ ਹੋਰਾਂ ਕੋਲੇ ਟੀਮਾਂ ਬਹੁਤ ਨੇ ਤੁਸੀਂ ਕਿਸੇ ਵੀ ਏਰੀਆ ਦੇ ਵਿੱਚ ਕੰਮ ਕਰਾਉਣਾ ਹੈਗਾ ਜਿਵੇਂ ਹੁਣ ਤੁਹਾਨੂੰ ਵੱਖੋ ਵੱਖਰੇ ਅਸੀਂ ਕੋਟੀਆਂ ਦਿਖਾਈਆਂ ਨੇ ਤਾਂ ਤੁਹਾਡੇ ਘਰੇ ਹੀ ਮਤਲਬ ਤੁਸੀਂ ਸਿਲੈਕਟ ਕਰਨੀ ਵੀ ਚੀਜ਼ ਲਾਉਣੀ ਕੀ ਹੈਗੀ ਤਾਂ ਉਹ ਕੰਮ ਲਾਉਣ ਦਾ ਬਾਈ ਹੋਰਾਂ ਦਾ ਸਾਰਾ ਜ਼ਿੰਮਾ ਇਹਨਾਂ ਦਾ ਹੈ ਧੰਨਵਾਦ ਦੋਸਤੋ